ਜਿੰਨੇ ਵੀ ਲੋਕ ਪਹਾੜਾਂ ਵਿੱਚ ਘੁੰਮਣ ਗਏ ਹੋਏ ਸੀ ਤੇ ਉੱਥੇ ਫਸੇ ਹੋਏ ਆ, ਉਹਨਾਂ ਤੋਂ ਬੱਸਾਂ ਦੇ ਕਿਰਾਏ ਤੱਕ ਦੁੱਗਣੇ ਤਿੱਗਣੇ ਵਸੂਲ ਕੀਤੇ ਜਾ ਰਹੇ ਆ ਤੇ ਪਾਣੀ ਦੀ ਬੋਤਲ 80 ਰੁਪਏ ਦੀ ਦਿੱਤੀ ਜਾ ਰਹੀ ਆ। ਪੂਰੇ ਇੰਡੀਆ ਵਿੱਚ ਜਦੋਂ ਵੀ ਕਿਤੇ ਤਬਾਹੀ ਆਉਂਦੀ ਹੈ ਨਾ, ਸਾਰੀਆਂ ਚੀਜ਼ਾਂ ਮਹਿੰਗੀਆਂ ਹੋ ਜਾਂਦੀਆਂ ਤੇ ਪੰਜਾਬ ਵਿੱਚ ਲੰਗਰ ਲੱਗ ਜਾਂਦੇ ਆ, ਸਭ ਕੁਝ ਫ੍ਰੀ ਹੋ ਜਾਂਦਾ ਹੈ। ਇੱਥੋਂ ਹੀ ਪਤਾ ਚੱਲਦਾ ਆ ਕਿ ਪੰਜਾਬ ਵਿੱਚ ਇਨਸਾਨੀਅਤ ਕਿੰਨੇ ਲੈਵਲ ਤੇ ਆ ਤੇ ਬਾਕੀ ਇੰਡੀਆ ਵਿੱਚ ਇਨਸਾਨੀਅਤ ਕਿੰਨੀ ਕੁ ਜਿੰਦਾ ਹੈ।